सत श्री अकाल, मैं हाँ तुहाडे नाल बलविंदर सिंह। मुद्दे की बात विच अज ये सवाल कि की पंजाब दे हुक्मरान धिर दे आगुआं दे हवाई झूठियां ने सरकारी खजाने का भार हौला किया है। अजिहा खुलासा एक RTI दे जरिए होया जिस विच जानकारी मिली है कि पिछले 4 सालों दौरान CM डिप्टी CM अते होर मंत्रियों दियां हवाई यात्रावां ते 50 करोड़ रुपए खर्चे गए ने। हुक्मरान धिर दे आगू इस नूं वेले दी जरूरत का तर्क दे के सही दस रहे ने तां विरोधी सवाल चुक रहे ने। RTI दे कागज चीक चीक के बयान कर रहे ने कि किवें हुक्मरान धिर दे आगुआं दियां हवाई यात्रावां ते 2012 तो 2016 दौरान 50 करोड़ रुपए खर्च कर दिते गए। RTI वर्कर वालों दायर RTI जरिए इसका खुलासा होया। हैरानी की गल तो यह है कि किसी भी हवाई यात्रा का मकसद सरकारी रिकॉर्ड च दर्ज नहीं है, यानी कि परपज ऑफ फ्लाइट वाला कॉलम बिलों उपर खाली छड़िया गया। देखो जी शरेआम जिहड़ा पंजाब दे वड्डे आगुआं ने लगभग पिछले 4 सालों दे विच 50 करोड़ रुपया खर्च किया अपने सियासी हितों के लिए जिहड़ी हवाई आवाजाई दे उपर। वो तो सबूत है कि जिहड़े उन्हां दे बिल ने हवाई आवाजाई दे उहदे उपर जिहड़ा परपज ऑफ फ्लाइट है वह जिवें खाली छड्डिया होया, नील छड्डिया होया, जिथों पता लगता कि सियासी हितों के लिए इन्हां ने जिहड़ा ये काम ये खर्च किया, ना कि जनतक हित दे लई हवाई आवाजाई की है। RTI जरिए मिली जानकारी के मुताबिक साल 2012 तो 2016 तक हवाई यात्रावां ते 50 करोड़ का खर्चा होया। इस तो अलावा सरकार ने एक बैल 439 नामक जहाज 38 करोड़ रुपए च खरीदया, जिसनों चलाने लई तेल खर्चा, रिपेयर अते होर खर्चों का हिसाब लगाया जाए तो साल 2013-14 4,85,88,759 रुपए, साल 2014-15 4,64,78,259 रुपए, जबकि साल 2015-16 दौरान 2,61,60,676 रुपए का खर्चा किया गया। इसी तरह सरकारी हेलीकॉप्टर तो बिना निजी तौर पर ले गए हवाई जहाजों का खर्चा तकरीबन 37 करोड़ रुपए बनता है। सूबे के CM डिप्टी CM अते कैबिनेट मंत्रियों दियां हवाई यात्रावां तो इलावा केंद्रीय मंत्रियों ने भी पंजाब के सरकारी खर्चे से हवाई सफर किया। जगतार भुल्लर, जी मीडिया, चंडीगढ़। इस दे उपर सियासी प्रतिक्रम भी आए ने। मुख्यमंत्री सरदार प्रकाश सिंह बादल दलील है कि समय की बचत लई ते जनता नूं किसी तरह की परेशानी ना होवे इस लई हवाई सेवावां लईआं जांदियां ने, ते इस विच कुछ भी गलत नहीं है, ते सारे सूबियां दे CM इह सेवावां लैंदे ने। उधर विरोधी धिर इस नूं फजूल खर्ची मन रही है ते उन्हां दा दावा है कि इस नाल जनता दा पैसा बर्बाद कीता जा रहा है। फर्ज करो उतों चंडीगढ़ों इतों चले राज लोगों इनकनवीनियंट होंगी है, लोगों ला देते पुलिस वाले ट्रैफिक जाम हो जाती है। इस करके सारिया स्टेटा जिन्या हिंदुस्तान च है सब को ये बहुत ही चिंताजनक गल है। अज जब किसानों की पेमेंट नहीं हो रही, अज जब मजदूर तंग है, आत्म हत्यावान कर रहे, अज तनखा देने लाले पे है। इस तो अलावा आम आदमी पार्टी ने भी इस मुद्दे ते सरकार नूं घेरिया है, पर BJP अपनी सरकार दा बचाव करदी इस मुद्दे उपर नजर आ रही है। समा बचाने से अगर जहाज का सफर करते तो मैं समझना कोई गलत नहीं है, जमाना बदल गया है। सानू मंत्री दा एक एक मिनट देश की सेवा च और लोगों की सेवा से लाना चाहिए। देखो जी 50-50 करोड़ रुपए इन्हां दे हवाई खर्चे है, पंजाब च अज किसान खुदकुशी कर रहे हैं। तुसी देखो किन्ने हज़ारां करोड़ों के जिहड़े फूड ग्रेन्स ने वह भी किवें चोरी होए हैं, मतलब बिल्कुल इन्होंने इत्थे इत्थे लुट चल रही है पंजाब दे विच। ਤਾਂ ਹੁਣ ਤੱਕ ਦੀ ਪੂਰੀ ਖਬਰ ਤੁਸੀਂ ਦੇਖੀ ਅਤੇ ਉਸ ਤੋਂ ਬਾਅਦ ਜਿਹੜੇ ਸਿਆਸੀ ਪ੍ਰਤੀਕਰਮ ਵੀ ਦੇਖੇ। ਕੁਝ ਸਵਾਲ ਇਸ ਦੇ ਵਿੱਚ ਉੱਠਦੇ ਨੇ ਜਿਨ੍ਹਾਂ ਦੇ ਉੱਪਰ ਚਰਚਾ ਕੀਤਾ ਜਾਣਾ ਜ਼ਰੂਰੀ ਹੈ। ਅਸੀਂ ਮਹਿਮਾਨਾਂ ਨਾਲ ਤੁਹਾਡਾ ਤਾਰੁਫ ਕਰਾਵਾਂਗੇ, ਉਸ ਤੋਂ ਪਹਿਲਾਂ ਕਿਹੜੇ ਸਵਾਲ ਇਸ ਦੇ ਵਿੱਚ ਉੱਠ ਰਹੇ ਨੇ ਉਹਦੇ ਉੱਪਰ ਗੌਰ ਕਰਨਾ ਬੜਾ ਜ਼ਰੂਰੀ ਹੈ, ਜਿਹਦੇ ਉੱਪਰ ਸਾਡੀ ਜਿਹੜੀ ਚਰਚਾ ਜਿਹੜੀ ਕੇਂਦਰਿਤ ਰਹੇਗੀ। ਸਵਾਲ ਪਹਿਲਾਂ ਇਹ ਕਿ ਪੰਜਾਬ ਸਰਕਾਰ ਦੀ ਹਵਾਈ ਯਾਤਰਾ ਦੇ ਬਿੱਲ ਵਿੱਚ ਪਰਪਸ ਆਫ ਫਲਾਈਟਸ ਦਾ ਕਾਲਮ ਖਾਲੀ ਕਿਉਂ ਛੱਡਿਆ ਗਿਆ? ਦੂਜਾ ਸਵਾਲ ਇਹ ਕਿ ਕੀ ਪੰਜਾਬ ਸਰਕਾਰ ਨੇ ਬਿਨਾਂ ਕਿਸੇ ਮਕਸਦ ਦੇ 50 करोड़ की हवाई यात्रा की है, क्योंकि जो मकसद नहीं दसया गया तो फिर उसको की मनिया जाए?
तीजा अहम सवाल है तुहाडे नाल जुड़िया होया कि की सरकारी यात्रा दे नां ते खजाने दा निजी इस्तेमाल होया है। ਤਾਂ ਅਸੀਂ ਤੁਹਾਡੇ ਕੋਲੋਂ ਵੀ ਇੱਕ ਸਵਾਲ ਲੈ ਕੇ ਆ ਰਹੇ ਹਾਂ ਜਿਸਦਾ ਜਵਾਬ ਤੁਸੀਂ ਸਾਨੂੰ ਦੇ ਸਕਦੇ ਹੋ, ਸਾਡੇ ਨਾਲ ਜੁੜ ਸਕਦੇ ਹੋ। ਤੁਹਾਡੇ ਕੋਲੋਂ ਸਾਡਾ ਸਵਾਲ ਇਹ ਹੈ ਕਿ ਕੀ ਪੰਜਾਬ ਸਰਕਾਰ ਦੀ ਇਸ ਹਵਾਈ ਯਾਤਰਾ ਵਿੱਚ ਸੂਬੇ ਦੀ ਜਨਤਾ ਦੀ ਕਮਾਈ ਦੀ ਦੁਰਵਰਤੋਂ ਹੋਈ ਹੈ। SMS ਤੁਸੀਂ ਸਾਨੂੰ ਕਰ ਸਕਦੇ ਹੋ, ZPHS ਸਪੇਸ ਦੇ ਕੇ Y ਲਿਖੋ ਜੇ ਤੁਹਾਡੀ ਰਾਏ ਹਾਂ 'ਚ ਹੈ, ZPHS ਸਪੇਸ ਦੇ ਕੇ N ਲਿਖੋ ਜੇਕਰ ਤੁਹਾਡੀ ਰਾਏ ਨਾਂ ਵਿੱਚ ਹੈ, ਅਤੇ ਆਪਣੇ ਜਵਾਬ 57575 'ਤੇ SMS ਕਰੋ ਅਤੇ ਆਪਣੀ ਰਾਏ ਦੇਣ ਲਈ ਤੁਸੀਂ ਸਾਨੂੰ ਕਾਲ ਵੀ ਕਰ ਸਕਦੇ ਹੋ। ਸਾਡੇ ਨੰਬਰ ਵੀ ਲਗਾਤਾਰ ਤੁਹਾਡੇ ਲਈ ਫਲੈਸ਼ ਹੋ ਰਹੇ ਨੇ, ਤੁਸੀਂ ਕਾਲ ਕਰਕੇ ਵੀ ਆਪਣੀ ਰਾਏ ਸਾਨੂੰ ਦੇ ਸਕਦੇ ਹੋ। ਅਸੀਂ ਪਹਿਲੇ ਸੈਗਮੈਂਟ ਦੇ ਵਿੱਚ ਬ੍ਰੇਕ ਲੈਣ ਤੋਂ ਬਾਅਦ ਦੂਜੇ ਸੈਗਮੈਂਟ ਵਿੱਚ ਤੁਹਾਡੀ ਰਾਏ ਜਿਹੜੀ ਹੈ ਉਹ ਲਵਾਂਗੇ, ਤੁਹਾਡੀ ਫੋਨ ਕਾਲਸ ਅਸੀਂ ਲੈਣ ਦੀ ਕੋਸ਼ਿਸ਼ ਕਰਾਂਗੇ, ਅਤੇ ਤੁਸੀਂ SMS ਜ਼ਰੀਏ ਵੀ ਸਾਨੂੰ ਆਪਣੀ ਰਾਏ ਭੇਜ ਸਕਦੇ ਹੋ। ਅਤੇ ਹੁਣ ਅਸੀਂ ਆਪਣੀ ਚਰਚਾ ਸ਼ੁਰੂ ਕਰਦੇ ਹਾਂ ਸਾਡੇ ਮਹਿਮਾਨਾਂ ਨਾਲ, ਤੁਹਾਨੂੰ ਮਿਲਵਾ ਦਿੰਦੇ ਹਾਂ। ਸਾਡੇ ਨਾਲ ਚੰਡੀਗੜ੍ਹ ਸਟੂਡੀਓ ਵਿੱਚ ਤਿੰਨ ਖਾਸ ਮਹਿਮਾਨ ਆਏ ਹੋਏ ਨੇ। ਸਾਡੇ ਨਾਲ ਭਾਰਤੀ ਜਨਤਾ ਪਾਰਟੀ ਵੱਲੋਂ ਮਨਜੀਤ ਸਿੰਘ ਰਾਏ ਜੀ ਨੇ, ਕਾਂਗਰਸ ਵੱਲੋਂ ਸਾਡੇ ਨਾਲ ਗੁਰਵਿੰਦਰ ਸਿੰਘ ਬਾਲੀ ਜੀ ਨੇ, ਅਤੇ ਆਮ ਆਦਮੀ ਪਾਰਟੀ ਵੱਲੋਂ ਸਾਡੇ ਨਾਲ ਹਿੰਮਤ ਸਿੰਘ ਸ਼ੇਰਗਿੱਲ ਜੀ ਨੇ। ਤਿੰਨੇ ਮਹਿਮਾਨਾਂ ਦਾ ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਇਸ ਚਰਚਾ ਵਿੱਚ ਸਾਡੇ ਨਾਲ ਸ਼ਾਮਲ ਹੋਣ ਦੇ ਲਈ। ਸਭ ਤੋਂ ਪਹਿਲਾਂ ਜਦੋਂ ਸਵਾਲ ਸਰਕਾਰ ਦੇ ਉੱਪਰ ਉੱਠਿਆ ਤਾਂ ਮੈਂ ਸਰਕਾਰੀ ਨੁਮਾਇੰਦੇ ਕੋਲ ਹੀ ਜਾਣਾ ਚਾਹਾਂਗਾ। ਮਨਜੀਤ ਸਿੰਘ ਰਾਏ ਜੀ, ਤੁਹਾਡਾ ਕੀ ਕਹਿਣਾ ਹੈ? ਸਾਰੀ ਅਸੀਂ ਜੋ ਖਬਰ ਦਿਖਾਈ ਹੈ ਉਸ ਤੋਂ ਬਾਅਦ ਪਹਿਲਾ ਪ੍ਰਤੀਕਰਮ ਤੁਹਾਡਾ ਜਾਣਨਾ ਚਾਹੁੰਦੇ ਹਾਂ। ਬਲਵਿੰਦਰ ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਹੈ ਕਿ ਜਿਹੜਾ ਵੇਰਵਾ ਦਿੱਤਾ ਹੈ ਕਿ ਆਪਣੇ ਜਿਹੜੇ ਅਲੱਗ ਅਲੱਗ ਮਿਨਿਸਟਰ, ਸੈਂਟਰਲ ਮਿਨਿਸਟਰ ਵੀ ਆਏ ਪੰਜਾਬ ਦੇ ਵਿੱਚ, ਉਹ ਕਿਸੇ ਕੋ ਆਪਦੇ ਰਿਸ਼ਤੇਦਾਰੀ ਫੰਕਸ਼ਨ ਤੇ ਨਹੀਂ ਆਏ ਸੀਗੇ, ਉਹ ਸਰਕਾਰੀ ਕੰਮਾਂ ਵਾਸਤੇ ਆਏ ਸੀ। ਸਰਕਾਰੀ ਕੰਮਾਂ ਵਾਸਤੇ ਜੇ ਉਹ ਪੈਸਾ ਖਰਚ ਹੋਇਆ ਪੰਜਾਬ ਸਰਕਾਰ ਵੱਲੋਂ, ਮੈਂ ਕਹਿੰਦਾ ਉਹਦੇ ਵਿੱਚ ਕੋਈ ਦੁਰਵਰਤੋਂ ਵਾਲੀ ਗੱਲ ਨਹੀਂ। ਜਿਵੇਂ ਬਾਦਲ ਸਾਹਿਬ ਨੇ ਵੀ ਕਿਹਾ ਹੈ ਕਿ ਜਿਹੜਾ ਇੱਕ ਟ੍ਰੈਫਿਕ ਸਿਸਟਮ ਜਿਹੜਾ ਕਲੈਪਸ ਹੋ ਜਾਂਦਾ ਹੈ VIP ਦੇ ਆਉਣ ਨਾਲ, ਉਹ ਉਹਦੇ ਤੋਂ ਉੱਪਰ ਦੂਸਰਾ ਜਿਹੜਾ ਇੱਕ ਸਮੇਂ ਦੀ ਬੱਚਤ ਹੈ, ਕਿਉਂਕਿ ਸੈਂਟਰਲ ਮਿਨਿਸਟਰ ਦਾ ਇੱਕ ਇੱਕ ਮਿੰਟ ਕੀਮਤੀ ਹੁੰਦਾ। ਸਾਰੇ ਜਿੰਨੇ ਮਿਨਿਸਟਰਸ ਹੈਗੇ ਆ ਜਿਹੜੇ ਕੰਮ ਕਰ ਰਹੇ ਆ ਔਰ ਪੂਰਾ ਦਿਨ ਰਾਤ ਜਿਹਦੇ 'ਚ 17-17 18-18 ਘੰਟੇ ਕੰਮ ਕਰਦੇ ਆ, ਤਾਂ ਉਹਨਾਂ ਦੇ ਟਾਈਮ ਦੀ ਬੱਚਤ ਵਾਸਤੇ ਜੇ ਇਸ ਤਰ੍ਹਾਂ ਦੀ ਸਹੂਲਤ ਲਈ ਹੈ ਤਾਂ ਉਹਦੇ 'ਚ ਕੋਈ ਮਾੜੀ ਗੱਲ ਨਹੀਂ। ਬਿਲਕੁਲ ਕਿਤੇ ਕਿਸੇ ਵੀ ਬਿੱਲ ਦੇ ਵਿੱਚ ਮੈਂਸ਼ਨ ਨਹੀਂ ਹੈ ਕਿ ਜ਼ਰੂਰੀ ਨਹੀਂ ਸੀਗਾ ਇਹ। ਬਲਵਿੰਦਰ ਜੀ, ਜਿਹੜੇ ਕੇਂਦਰੀ ਮੰਤਰੀ ਆਏ ਆ ਉਹਨਾਂ ਦਾ ਪਰਪਸ ਜਿਹੜੇ ਇੱਥੋਂ ਦੇ ਅਫਸਰਾਂ ਨੇ ਉਹਨਾਂ ਨੇ ਭਰਨਾ ਹੈ, ਕਿ ਉਹਨਾਂ ਥੋੜੀ ਭਰ ਦੇਣਾ ਵੀ ਅਸੀਂ ਮੈਂ ਕਿਸ ਮਕਸਦ ਲਈ ਆ ਰਿਹਾ ਹੈਗਾ। ਔਰ ਉਹਨਾਂ ਨੂੰ ਜਿਵੇਂ ਬੁਲਾਇਆ ਜਾਂਦਾ ਹੈ, ਜਿਸ ਕੰਮ ਲਈ ਬੁਲਾਇਆ ਜਾਂਦਾ ਹੈ, ਔਰ ਮੇਰੇ ਖਿਆਲ 'ਚ ਕੋਈ ਆਪਦੀ ਕਿਸੇ ਨਿੱਜੀ ਰਿਸ਼ਤੇਦਾਰੀ ਤੇ ਨਹੀਂ ਆਇਆ, ਨਾ ਕਿਸੇ ਟੂਰਿਸਟ ਆਏ ਨੇ। ਇਸ ਵੇਲੇ ਸਰਕਾਰ ਦੇ ਕੰਮਾਂ ਵਿੱਚ, ਸਰਕਾਰ ਦੇ ਕੰਮਾਂ ਵਾਸਤੇ ਆਏ। ਮਨਜੀਤ ਸਿੰਘ ਰਾਏ ਜੀ, ਇਸ ਵੇਲੇ ਤੁਸੀਂ ਕੇਂਦਰ ਸਰਕਾਰ ਦੀ ਨੁਮਾਇੰਦਗੀ ਨਹੀਂ, ਤੁਸੀਂ ਇਸ ਵੇਲੇ ਪੰਜਾਬ ਸਰਕਾਰ ਦੀ ਨੁਮਾਇੰਦਗੀ ਕਰ ਰਹੇ ਹੋ। ਸਾਡੇ ਨਾਲ ਤੁਸੀਂ ਆਏ ਹੋਏ, ਇਸ ਗੈਸਟ ਇੱਥੇ ਆਏ ਹੋ, ਇਸ ਵੇਲੇ ਪੰਜਾਬ ਸਰਕਾਰ ਵੱਲੋਂ ਤੁਸੀਂ ਹੀ ਆਪਣੀ ਜਿਹੜਾ ਪੱਖ ਰੱਖਣਾ। ਪੰਜਾਬ ਦੇ ਵੀ ਸਾਰੇ ਮੰਤਰੀਆਂ ਨੇ ਯੂਜ਼ ਕੀਤੇ ਹੈ, ਉਸ ਦੇ ਵਿੱਚ ਵੀ ਮੈਂ ਤੁਹਾਡੇ ਕੋਲੋਂ ਸਾਰੇ ਲੈਣਾ ਚਾਹੁੰਦਾ ਹਾਂ। ਮੈਂ ਸਮਝਦਾ ਕਿ ਇਹ ਪ੍ਰਸ਼ਾਸਨਿਕ ਹੈ, ਅਗਰ ਜਿਹੜੇ ਪ੍ਰਸ਼ਾਸਨ ਦੇ ਕੰਮਾਂ ਵਾਸਤੇ ਜਿੰਨੇ ਵੀ ਵਰਤਿਆ ਤਾਂ ਉਹ ਬਿਲਕੁਲ ਜਨਤਾ ਦੇ ਹਿੱਤ ਵਿੱਚ ਵੀ ਹੈ, ਸਰਕਾਰ ਦੇ ਹਿੱਤ ਵਿੱਚ ਵੀ ਹੈ। ਹਾਂ, ਜੇ ਕੋਈ ਨਿੱਜੀ ਆਪਣੇ ਮਫਾਦ ਲਈ ਵਰਤਦਾ ਉਹ ਗਲਤ ਹੈ, ਮੈਂ ਉਸ ਦੇ ਬਰਖਲਾਫ ਹਾਂ। ਪਰ ਗੱਲ ਇਹ ਪਤਾ ਕਿਵੇਂ ਲੱਗਿਆ ਜਦੋਂ ਉੱਥੇ ਕਾਲੋਂ ਵੀ ਖਾਲੀ ਛੱਡਿਆ ਗਿਆ, ਪਤਾ ਕਿਵੇਂ ਲੱਗਿਆ? ਠੀਕ ਹੈ, ਮੈਂ ਬਾਕੀ ਕੋਲ ਵੀ ਜਾਣਾ ਚਾਹੁੰਦਾ। ਗੁਰਵਿੰਦਰ ਸਿੰਘ ਬਾਲੀ ਜੀ, ਤੁਹਾਡੇ ਕੀ ਰਾਏ ਹੈ ਜੋ ਤਰਕ ਦੇ ਰਹੇ ਨੇ ਮਨਜੀਤ ਸਿੰਘ ਰਾਏ ਜੀ, ਤੁਸੀਂ ਕਿੰਨੇ ਕੁ ਸਹਿਮਤ ਹੋ ਇਸ ਤਰਕ ਦੇ ਨਾਲ? ਨਹੀਂ, ਮੈਂ ਤਾਂ ਬਿਲਕੁਲ ਵੀ ਇਹਨਾਂ ਦੀ ਤਰਕ ਨਾਲ ਸਹਿਮਤ ਨਹੀਂ ਹੈਗਾ ਜਿਹੜੀ ਇਹ ਗੱਲ ਕਰ ਰਹੇ ਨੇ। ਅੱਜ ਪੰਜਾਬ ਦੇ ਅੰਦਰ ਤੁਸੀਂ ਦੇਖੋ, ਕਿਸਾਨ ਤਾਂ ਮਰ ਰਿਹਾ ਹੈਗਾ, ਉਹਦੇ ਕੋਲ ਰੋਟੀ ਖਾਣ ਨੂੰ ਨਹੀਂ ਹੈਗੀ, ਫਾਂਸੀ ਉਹ ਲੈ ਰਿਹਾ ਹੈਗਾ। ਜਵਾਨੀ ਦਾ ਦੇਖੋ ਕੀ ਹਾਲ ਹੈ, ਇੱਥੇ ਲੇਡੀਜ਼ ਦਾ ਦੇਖੋ ਕੀ ਹਾਲ ਹੈ, ਬਚਪਨ ਦਾ ਦੇਖੋ ਕੀ ਹਾਲ ਹੈ। ਇਹ ਜਹਾਜ਼ਾਂ 'ਤੇ ਸੈਰ ਕਰੀ ਫਿਰਦੇ ਨੇ, ਲੋਕਾਂ ਕੋਲ ਤਨਖਾਹਾਂ 'ਤੇ ਪੈਸੇ ਦੇਣ ਨੂੰ ਹੈ ਨਹੀਂ ਇਹਨਾਂ ਕੋਲੋਂ। ਇਹ ਕਹਿੰਦੇ ਨੇ ਅਸੀਂ ਆਪਣਾ ਕੀਮਤੀ ਵਕਤ ਬਚਾਉਣਾ। ਮੈਂ ਕਹਿੰਦਾ ਇਹ ਸਾਰਾ ਪੈਸਾ ਬਚਾ ਕੇ ਅਗਰ ਕਿਸਾਨਾਂ ਨੂੰ ਦੇ ਦਿੱਤਾ ਜਾਂਦਾ ਤਾਂ ਉਹਨਾਂ ਦੀਆਂ ਆਤਮਾ ਹੱਤਿਆਂ ਰੁਕ ਜਾਂਦੀਆਂ। ਇਹਨਾਂ ਦੇ 60 ਲੱਖ, ਦੇਖੋ ਤੁਸੀਂ ਇਹਨਾਂ ਦਾ 7 ਜਨਵਰੀ ਤੋਂ ਲੈ ਕੇ 30 ਅਪ੍ਰੈਲ ਤੱਕ 60 ਬੰਦੇ ਪੰਜਾਬ 'ਚ ਮਰ ਗਏ ਨੇ। ਤੁਸੀਂ ਇਹ ਦੇਖੋ ਕਿ ਇਹਨਾਂ ਨੂੰ ਦਰਦ ਨਹੀਂ ਆਉਂਦਾ ਇਸ ਗੱਲ ਦਾ? ਇਹ ਕਹਿੰਦੇ ਜਾਇਜ਼ ਗੱਲ ਹੈਗੀ ਹੈ ਵੀ ਇਹ ਕੀਮਤੀ ਵਕਤ ਬਚਾ ਰਹੇ ਨੇ ਇਸ ਚੀਜ਼ ਦਾ? ਐਡੀਆਂ ਐਡੀਆਂ ਵੱਡੀਆਂ ਗੱਡੀਆਂ 'ਤੇ 50-50 ਲੱਖ ਦੀਆਂ ਗੱਡੀਆਂ 'ਤੇ ਚੱਲ ਰਹੇ ਨੇ, ਇਹਨਾਂ ਦੇ ਚੀਫ ਮਿਨਿਸਟਰ ਅਤੇ ਡਿਪਟੀ CM ਸਾਹਿਬ ਚੱਲ ਰਹੇ ਨੇ। ਇਹਨਾਂ ਨੂੰ ਇਸ ਚੀਜ਼ ਦਾ ਤਰਸ ਨਹੀਂ ਆਉਂਦਾ ਉਹਨਾਂ ਕਿਸਾਨਾਂ ਦੇ ਉੱਤੇ, ਉਹਨਾਂ ਬੱਚਿਆਂ 'ਤੇ ਤਰਸ ਨਹੀਂ ਆਉਂਦਾ? ਜੇ ਬੱਚੇ ਤੁਹਾਡੇ TV ਦਿਖਾ ਰਹੇ
कि वह रो रहे हैं यह जहाजा से सैर कर रहे हैं कि इन्होंने कीमती वक्त चाहिए है उस चीज़ का मैं समझ नहीं आता सरकार अपना आप ही खो चुकी है इस चीज़ का कि हजारा करोड़ रुपये खर्च कर रही है चार्टर प्लेन के उत्ते कि असी बड़ी जल्दी जाना जी जिथे लाश डिगदी है जिथे किसान मरदा ओहदे उत्ते ना कोई मंत्री जांदा है ते ना कोई मुख्यमंत्री जांदा ओहदा अफसोस करन वास्ते ते फिर जहाज ते जांदे किथे ने इह ਇਹ ਕਹਿੰਦੇ ਜੀ ਉਹਨਾਂ ਦੇ ਨਿੱਜੀ ਘਰ ਥੋੜੀ ਜਾਂਦੇ ਨੇ ਇਹ ਨਿੱਜੀ ਘਰ ਨਾ ਇਹਦਾ ਮਤਲਬ ਸੈਰ ਕਰਨ ਜਾਂਦੇ ਨੇ ਅਸੀਂ ਅੰਮ੍ਰਿਤਸਰ ਤੱਕ ਜਾਣਾ ਮੰਨੀ ਅਗਰ ਮੁੱਖ ਮੰਤਰੀ ਜੀ ਜਾਂਦੇ ਨੇ ਸਾਰੀ ਰੋਡ ਹੀ ਸਾਫ਼ ਹੁੰਦੀ ਹੈ ਜੇ ਮੈਂ 4 ਘੰਟੇ 'ਚ ਪਹੁੰਚਦਾ ਉਹ ਤਾਂ 2.5 ਘੰਟੇ 'ਚ ਪਹੁੰਚ ਜਾਂਦੇ ਨੇ ਤੇ ਪਲੇਨ 2 ਘੰਟੇ 'ਚ ਪਹੁੰਚਦਾ ਔਰ ਕੀ 1.5 ਘੰਟੇ 'ਚ ਮੈਨੂੰ ਸਮਝ ਨਹੀਂ ਆਉਂਦੀ ਇਹ ਤਾਂ ਸਾਰਾ ਪੈਸਾ ਹੀ ਸਾਰੀ ਸਰਕਾਰ ਹੀ ਇਸ ਚੀਜ਼ 'ਚ ਲੱਗੀ ਕਿ ਅਸੀਂ ਦੁਬਾਰਾ ਆਉਣਾ ਨਹੀਂ ਜਿੰਨਾ ਮਰਜ਼ੀ ਮਿਸਯੂਜ਼ ਕਰੋ ਪੰਜਾਬ ਦੇ ਅੰਦਰ ਠੀਕ ਹੈ ਮਨਜੀਤ ਜੀ ਮੈਂ ਤੁਹਾਡੇ ਕੋਲ ਲਊਂਗਾ ਪ੍ਰਤੀਕਰਮ ਪਹਿਲਾਂ ਮੈਂ ਆਮ ਆਦਮੀ ਪਾਰਟੀ ਕੋਲ ਵੀ ਜਾਣਾ ਚਾਹੂੰਗਾ चाहवांगे कि जिहड़ा परपज ऑफ फ्लाइट हुंदा है वह भरना कितना जरूरी इस दे विच हुंदा है ते वह किसकी जिम्मेवारी हुंदी है ते जे नहीं भरिया गया तो कौन जिम्मेवार है ਇਹ ਸਰ ਜਿਹੜੀ ਇਹ ਇਨਫੋਰਮੇਸ਼ਨ ਵੀ ਮੰਗੀ ਆ ਇਹ ਸਾਡਾ ਹੀ ਵਾਲੰਟੀਅਰ ਨੇ ਦਿਨੇਸ਼ ਚੱਡਾ ਜੀ ਜਿਨ੍ਹਾਂ ਨੇ ਉਹ ਵੀ ਵਕੀਲ ਨੇ ਇਹ ਸਾਰੀ ਇਨਫੋਰਮੇਸ਼ਨ ਕੱਢੀ ਆ ਮੈਂ ਸਾਰੀ ਇਨਫੋਰਮੇਸ਼ਨ ਦੇਖੀ ਆ ਅੱਜ ਅਖਬਾਰਾਂ 'ਚ ਵੀ ਆਈ ਆ ਸੋ ਬਿਲਕੁਲ ਜਿਹੜਾ ਪਰਪਸ ਆਫ ਫਲਾਈਟ ਹੈਗਾ ਹੈ ਵਾਈ ਦੈਟ ਇਜ਼ ਮਿਸਿੰਗ ਕਿਉਂਕਿ ਪਰਪਸ ਜੇ ਤਾਂ ਲੋਕਾਂ ਦੇ ਕੰਮ ਕਰਨ ਵਾਸਤੇ ਆ ਓਫੀਸ਼ੀਅਲ ਆ ਦੈਨ ਇਟ ਹੈਜ਼ ਟੂ ਬੀ ਮੈਂਸ਼ਨਡ ਓਫੀਸ਼ੀਅਲ ਕਿਉਂਕਿ ਇੱਥੇ ਕੀ ਹੋ ਰਿਹਾ ਹੈ ਮੰਤਰੀ ਵੀ ਕਿਹੜੇ ਕਿਹੜੇ ਯੂਜ਼ ਕਰ ਰਹੇ ਆ ਉਹ ਸਿਰਫ ਬਾਦਲ ਪਰਿਵਾਰ ਦੇ ਜਿਹੜੇ ਮੈਂਬਰ ਮੰਤਰੀ ਨੇ ਆਦੇਸ਼ ਪ੍ਰਤਾਪ ਕਹਿਰੋਂ ਵਿਕਰਮ ਮਜੀਠੀਆ हरसिमरत कौर बादल सुखबीर सिंह बादल ते प्रकाश सिंह बादल यही यूज कर रहे ने दूसरे मंत्री नहीं यूज कर रहे बाकी एक बहुत अहम एक भी गल आ कि जो सेंटर दे मंत्री पंजाब चाहते ने उदो सेंटर गवर्नमेंट दा हुंदा कि उन्होंने खर्चा झलना हुंदा असी तो ऑलरेडी बहुत गरीब हाँ असी इत्थे बहुत कर्जे च आए इस वेले पंजाब सो जो सेंटर दे मंत्री आ रहे हैं उदो भी पंजाब सरकार ही उन्हों का खर्चा ये भर रही है सो गल आ कि इट इज़ वेरी इंपोर्टेंट कि पर्पस ऑफ फ्लाइट ऑफिशियल सीगा कि अनऑफिशियल सीगा इस करके वी आर डिमांडिंग अ जुडिशियल इनक्वायरी कि कदों कदों इन्होंने यूज किया है ते उदों ये लोकां ने काम करने वास्ते गए सीगे कि अपने किसी पोलिटिकल रैली वास्ते या अपने किसी निजी किसी फंक्शन वास्ते या कि होर अपना क्योंकि ये परसनल यूज वास्ते ये सारा कुछ होया है सो अज बहुत लोगों ने मैं मिलया सवेर का सारे 50 करोड़ रुपया एड्डी वड्डी अमाउंट आ जदों की किसान आत्महत्या कर रहे हैं तुसी देखो जदों की इस वेले बहुत जिहड़ी साडी फाइनैंशियल सिचुएशन आ इत्थों तक आ कि जेलां गिरवी रखिया हुई हैं इत्थों तक कि विधवा घर इत्थे गिरवी रखे हुए आ अंडर दीज सरकमस्टेंसेस ते सिर्फ बादल परिवार दे मंत्री यूज कर रहे हैं सो दिस इज वेरी सीरियस ते इहदी जुडिशियल इनक्वायरी होनी चाहीदी आ ताकि एक एक जिहड़ी फ्लाइट होई सीगी क्योंकि द परपस ऑफ द फ्लाइट इज मिसिंग ये एक बहुत इट्स अ वेरी वेरी प्राइमा फेसी प्रूव हो रहा है कि ये कुछ लका रहे ने ते जो जुडिशियल इनक्वायरी होगी उदो सच का सच सामने आऊगा ते जिहड़ा झूठा वह भी सामने आऊगा जी मनजीत सिंह राय जी तुहाडा जवाब इस उपर जिहड़े इल्जाम लगाए गए ने मैं बलविंदर जी पहला तो बली साहब का एक जवाब देना चाहना जी जी पहला ये अपने पीढ़ी थले छोटा फेरना है इन्हों के उच्च लीडर्स विदेशों में जाके जिहड़ा इलाज करवाया है ओ खर्चा कितों गया ये इस गल का जवाब देंगे और उस वेले बाहर जिन्नी यात्रावां कीतियां गईयां मैं एक मिनट गल बंद कर लवां पूरी बात गल कर रहे हो तुसीं ठीक ठीक उस गल का जवाब दे देन क्योंकि जो भी कोई सरकार विच हुंदा है उहनूं उस जिम्मेवारियां पूरा निभाउण लई जिहड़ियां चीजां चाहीदियां ने ते मेरे साथी आप वाले कह रहे आ मैं इन्हां नूं याद दवा दिया इन्हां केजरीवाल जी कहिंदे सी मैं तां घर नहीं लैणा ना मैं गड्डी लैणी ना मैं सिक्योरिटी लैणी जदों सीएम बन गया वेख्या जरूर समझी मैनूं तां घर दी वी लोड़ है मैं गल कर लवां जी एक मिनट शेर गिल जी मैं आऊंगा तुहाडे कोल मैं तुहाडा जरूर लऊंगा प्रतिक्रम फिर घर फिर घर की जस्टिफिकेशन दी देखो जी लोग आउंदे आ लोगों नूं अटेंड करना होंदा है इस करके घर चाहीदा है गड्डी चाहीदी है सिक्योरिटी चाहीदी है क्योंकि सीएम ने घूमना होंदा इस करके सिक्योरिटी परपज सारिया सारिया चीजा जिन्नियां चीजा ने पहला क्या सी लोगों ने वादा किया सी दिल्ली वाले लोगों नाल कि मैं ना घर लवांगा सरकारी एक आम आम घर विच रवांगा आपदे घर विच रवांगा दूसरा मैं गड्डी नहीं लवांगा
ਅਸੀਂ ਕਿਸੇ ਆਟੋ ਤੇ ਆਇਆ ਕਰਾਂਗੇ ਜਾਂ ਕਿਸੇ ਦੂਸਰੇ ਵਹੀਕਲ ਪਬਲਿਕ ਵਹੀਕਲ ਤੇ ਆਇਆ ਕਰਾਂਗੇ ਔਰ ਨਾਲ ਤੀਸਰਾ ਜਿਹੜਾ ਆਪਣਾ ਹੈਗਾ ਹੈ ਕਿ ਸਿਕਿਉਰਿਟੀ ਨਹੀਂ ਲਵਾਂਗਾ ਉਹ ਸਾਰੀਆਂ ਦੇ ਸਾਰੀਆਂ ਗੱਲਾਂ ਉਲਟ ਕੇਜਰੀਵਾਲ ਜੀ ਨੇ ਕੀਤੀਆਂ ਮੈਂ ਦੋਨਾਂ ਪਾਰਟੀਆਂ ਤੇ ਇਹ ਗੱਲ ਦਾ ਸ਼੍ਰੇਆ ਮਕਨਾ ਕਿ ਇਹਨਾਂ ਦੇ ਉੱਚ ਲੀਡਰਾਂ ਨੇ ਜਿਨ੍ਹਾਂ ਮਿਸਯੂਜ਼ ਕੀਤਾ ਪਾਵਰ ਦਾ ਔਰ ਇਹ ਜਿਹੜਾ ਦਿੱਲੀ ਵਿੱਚ ਕਰ ਰਹੇ ਨੇ 526 ਕਰੋੜ ਰੁਪਏ ਦਾ ਪਬਲੀਕੇਸ਼ਨ ਜਿਹੜੇ ਇਸ਼ਤਿਹਾਰ ਜਿਹੜੇ ਆ ਦਿੱਲੀ 'ਚ ਤੁਸੀਂ ਡਿਵੈਲਪਮੈਂਟ ਕੀਤੀ ਹੈ ਦਿੱਲੀ ਦੇ ਲੋਕਾਂ ਨੂੰ ਦੱਸਣਾ ਹੈ ਦੱਸ ਤੁਸੀਂ ਪੰਜਾਬ 'ਚ ਰਹੇ ਹੋ ਰਾਜਸਥਾਨ 'ਚ ਦੱਸ ਰਹੇ ਕੀ ਦੱਸਣਾ ਚਾਹੁੰਦੇ ਹੋ 526 ਕਰੋੜ ਰੁਪਏ ਦਾ ਬਜਟ ਰੱਖ ਕੇ ਕੀ ਇਹ ਕਹਿੰਦੇ ਸੀ ਅਸੀਂ ਬੜੇ ਪਾਕ ਸਾਹਿਬ ਹੈ पर पता किवें लगेगा जो कॉलम ही खाली छड्या जाएगा जो पता ही नहीं लगेगा किस इस्तेमाल लिए होया फिर किस तरह कह सकोगे कि सही है या गलत है दुनिया नु सब पता है इसे नु के कोई ना कोई नहीं गल होंदी ए नहीं ए ए चीजा दा कम नहीं जिहड़े दिल्ली दे मनजीत सिंह राय जी ए गल्ला पंजाब दे लोक जड़ियां चीजा हुंदियां ए खर्चे हुंदे ए तां लोकां नु पता ही नहीं लगदा ए तां आरटीआई दे जरिए खुलासा हो गया तां ए बाहर आई है गल ए गल ए गल्ला लोकां नु पता है लोकां नु सब पता है लोकां नु सब पता है जी 526 करोड़ वर्सेस 50 करोड़ नहीं मैं जिहड़ा अज दे मुद्दे दी गल कर रहा हां मनी ऑफ द पीपल ऑफ दिल्ली मैं जिहड़े अज दे मुद्दे दी गल कर रहा हां मनजीत जी जिहड़ा अज दा मुद्दा ए है कि तुसी दिल्ली दे लोकां दा पैसा पंजाब दे विच ला रहे हो मैं उहनां कोलों जवाब लऊंगा मेरा सवाल तुहानूं है मेरा सवाल आम आदमी पार्टी नूं काउंटर करन लई नहीं है मेरा सवाल सीधा तुहानूं है कि तुसी क्या सीगा कि जे गलत होया जे निजी होया तां गलत है ते लोकां लई होया तां सही है ते इह किद्दां पता लग्गिया कि निजी होया जां लोकां लई होया मैं कहना दूसरे जाणगे गलबात भी सेंटर ऑफ मिनिस्टर्स नाल करनी है उतों दे फूड एंड सप्लाई मिनिस्टर नाल भी गल करनी है बाकी जिहड़े डिप्टी सीएम दे बारे कह रहे हैं ਉਹ ਸਾਰਿਆਂ ਨੇ ਆਪੋ ਆਪਣੀਆਂ ਡਿਊਟੀਆਂ ਨਿਭਾਉਣੀਆਂ ਸਰਕਾਰ ਦੀਆਂ ਡਿਊਟੀਆਂ ਨਿਭਾਉਣੀਆਂ ਇਹਨਾਂ ਦੋਨਾਂ ਕੋਲ ਸਰਕਾਰ ਨਹੀਂ ਪਰ ਫਿਰ ਉਹ ਮੈਂਸ਼ਨ ਕਰਦੇ ਨੇ ਸਾਹਿਬ ਵੀ ਬਹੁਤ ਤਰਲੇ ਮੱਚੀ ਨਹੀਂ ਜਦੋਂ ਗਏ ਹੈ ਤਾਂ ਮੈਂਸ਼ਨ ਕਰਦੇ ਨੇ ਕਿ ਮੈਂ ਇਸ ਪਰਪਸ ਲਈ ਗਿਆ ਉਹ ਇਹ ਕਿੰਨਾ ਔਖਾ ਹੈ ਇਹ ਕਿੰਨਾ ਔਖਾ ਕੰਮ ਹੈ ਮਨਜੀਤ ਰਾਏ ਜੀ ਕਿੰਨਾ ਇਹ ਕਿੰਨਾ ਔਖਾ ਕੰਮ ਹੈ ਜੇ ਉਹ ਗਏ ਸੀ ਤੁਸੀਂ ਕਹਿ ਰਹੇ ਹੋ ਚੰਡੀਗੜ੍ਹ ਨਹੀਂ ਸੀ ਰਹਿੰਦੇ ਨਹੀਂ ਮਨਜੀਤ ਰਾਏ ਜੀ ਜੇ ਤੁਸੀਂ ਕਹਿ ਰਹੇ ਹੋ ਕਿ ਉਹ ਸਰਕਾਰੀ ਕੰਮ ਲਈ ਉਸ ਵੀ ਦਿੱਲੀ ਗਏ ਮੰਤਰੀ ਨੂੰ ਮਿਲਣ ਤਾਂ ਉਹ ਮੈਂਸ਼ਨ ਕਰ ਦੇਣ ਕਿ ਮੰਤਰੀ ਨੂੰ ਮਿਲਣ ਗਏ ਹੈ ਤਾਂ ਇਹ ਰੌਲਾ ਹੀ ਨਾ ਪੈਂਦਾ ਚੰਡੀਗੜ੍ਹ ਨਹੀਂ ਸੀ ਰਹਿੰਦੇ ਰੋਜ਼ ਪਟਿਆਲੇ ਜਾਂਦੇ ਸੀ ਬਾਈ ਹੈਲੀਕਾਪਟਰ ਤੁਸੀਂ ਪਹਿਲਾਂ ਮੇਰੇ ਸਵਾਲ ਦਾ ਜਵਾਬ ਦੇ ਦਿਓ ਮਨਜੀਤ ਰਾਏ ਜੀ ਮੈਂ ਉਹਨਾਂ ਕੋਲੋਂ ਵੀ ਜਵਾਬ ਲਵਾਂਗਾ ਜਾਂਦੇ ਸੀ ਦਿੱਲੀ ਮੈਂ ਉਹਨਾਂ ਤੋਂ ਜਵਾਬ ਲਵਾਂਗਾ ਮੈਂ ਮੇਰੇ ਸਵਾਲ ਦਾ ਜਵਾਬ ਦੇ ਦਿਓ ਸਵਾਲ ਰਿਪੀਟ ਕਰ ਦਿਓ ਤੁਸੀਂ ਇਹ ਕਿਹਾ ਕਿ ਜੇ ਆਦੇਸ਼ ਪ੍ਰਤਾਪ ਕਹਿ ਰਹੇ ਹੋ ਜੀ ਦਿੱਲੀ ਗਏ ਐਗਜ਼ਾਮਪਲ ਦਿੱਤੀ ਤੁਸੀਂ ਤਾਂ ਉਹ ਸਰਕਾਰੀ ਕੰਮ ਲਈ ਗਏ ਹੋਣਗੇ ਤਾਂ ਮੈਂਸ਼ਨ ਕਰ ਦਿੰਦੇ ਤਾਂ ਫਿਰ ਇੰਨਾ ਰੌਲਾ ਹੀ ਨਹੀਂ ਪੈਣਾ ਸੀ ਉੱਥੇ ਲਿਖਿਆ ਹੁੰਦਾ ਕਿ ਉਹ ਇਸ ਕੰਮ ਲਈ ਸਰਕਾਰੀ ਕੰਮ ਲਈ ਗਏ ਸੀ ਤਾਂ ਉਸ ਤੋਂ ਬਾਅਦ ਇਹ ਚੱਕਰ ਹੀ ਨਹੀਂ ਹੋਣਾ ਸੀ ਮੈਂ ਕਹਿੰਦਾ ਜੀ ਜਿਹੜਾ ਮਿਨਿਸਟਰ ਜਾਏਗਾ ਜੇ ਮਿਨਿਸਟਰ ਜਾਏਗਾ ਜਿਸ ਚੀਜ਼ ਦੇ ਉਹ ਦਾਇਰੇ ਵਿੱਚ ਆਉਂਦਾ ਹੈ ਫੈਸਿਲਿਟੀ ਲੈਣ ਦੇ ਦਾਇਰੇ ਵਿੱਚ ਆਉਂਦਾ ਹੈ ਤਾਂ ਉਹ ਹੀ ਜਾ ਸਕਦਾ ਦੂਸਰੇ ਤਾਂ ਕੋਈ ਅਫਸਰ ਅਲਾਓ ਹੀ ਨਹੀਂ ਕਰਦਾ ਇਸ ਕਰਕੇ ਇਹਨਾਂ ਕੋਲ ਦੋਨਾਂ ਪਾਰਟੀਆਂ ਕੋਲ ਕੋਈ ਮੁੱਦਾ ਸਾਡੇ ਅਗੇਂਸਟ ਨਹੀਂ ਮੁੱਦਾ ਵਹੀਨ ਇਹ ਦੋਨੋਂ ਪਾਰਟੀਆਂ ਨੇ ਇਹ ਛੋਟੇ ਛੋਟੇ ਇਸ਼ੂਜ਼ ਲੈ ਕੇ ਆਣ ਕੇ ਜਿਹੜਾ ਸਰਕਾਰ ਉੱਪਰ ਆਰੋਪ ਲਾਉਂਦੇ ਤੁਹਾਡਾ ਇਹ ਕਹਿਣਾ ਹੈ ਕਿ ਜੇ ਕੋਈ ਮੰਤਰੀ ਜਾ ਰਿਹਾ ਤਾਂ ਸਿਰਫ ਸਰਕਾਰੀ ਕੰਮ ਲਈ ਜਾ ਰਿਹਾ ਇਹ ਬਾਏ ਡਿਫਾਲਟ ਹੈ ਹੁੰਦਾ ਹੈ ਇਹਦੇ ਵਿੱਚ ਕੋਈ ਲਿਖਣ ਦੀ ਲੋੜ ਨਹੀਂ ਹੁੰਦੀ ਕੋਈ ਦੱਸਣ ਦੀ ਲੋੜ ਇੱਕ ਮਿੰਟ ਬ੍ਰੇਕ ਲੈਣੀ ਪੈ ਰਹੀ ਹੈ ਮੈਂ ਸਾਰੇ ਕੋਲ ਆਊਂਗਾ ਬਾਕੀ ਮਹਿਮਾਨਾਂ ਕੋਲ ਵੀ ਮੈਂ ਪ੍ਰਤੀਕਰਮ ਲਊਂਗਾ ਤੁਹਾਡੇ ਜਿਹੜੇ ਇਲਜ਼ਾਮ ਲੱਗੇ ਉਸ 'ਤੇ ਵੀ ਜਵਾਬ ਲਊਂਗਾ ਇੱਕ ਬ੍ਰੇਕ ਲੈ ਰਿਹਾ ਬ੍ਰੇਕ ਤੋਂ ਬਾਅਦ ਅਸੀਂ ਲੋਕਾਂ ਦੀ ਰਾਏ ਵੀ ਲਵਾਂਗੇ ਲੋਕ ਕੀ ਕਹਿੰਦੇ ਨੇ ਇਸ ਦੇ ਉੱਪਰ